ਤੁਹਾਨੂੰ ਲੱਗ ਰਹੀ ਹੈ ਵੀਡੀਓ ਫੇਕ ਤੇ ਵੀਡੀਓ ਨੂੰ ਛੱਡ ਸਕਦੇ ਹੋ, ਤੁਸੀਂ ਹੁਣੀ ਵੀਡੀਓ ਨੂੰ ਸਕਿਪ ਕਰ ਸਕਦੇ ਹੋ। तो ज़्यादा ना बकवास करते इस वीडियो शुरू कर दें, लाइक स्टार्ट वीडियो। ਜੇ ਤੁਸੀਂ ਮੇਰੇ ਚੈਨਲ ਤੇ ਨਹੀਂ ਹੋ ਤਾਂ ਤੁਹਾਨੂੰ ਨਹੀਂ ਪਤਾ ਹੋਗਾ ਕਿ ਮੇਰੇ ਚੈਨਲ ਤੇ ਪਹਿਲਾਂ Vivo Y81 ਦਾ ਗਿਵ ਚੱਲਦਾ ਪਿਆ ਸੀ ਤੇ ਉਸ ਵੀਡੀਓ ਨੂੰ ਮੈਂ ਰਿਮੂਵ ਕਰ ਦਿੱਤਾ, ਡਿਲੀਟ ਕਰ ਦਿੱਤਾ ਹੈ। ਤੇ ਕੱਲ ਮੈਂ ਲਾਈਵ ਆਇਆ ਸੀ ਮੇਰੇ ਚੈਨਲ ਤੇ ਮੈਂ ਲਾਈਵ ਆ ਕੇ ਕਿਹਾ ਸੀ ਕਿ ਮੈਂ ਉਸ ਵੀਡੀਓ ਤੇ ਅੱਛੀ ਰਿਸਪੌਂਸ ਨਾ ਆਉਣ ਕਰਕੇ ਨਾ ਉਹਦੇ ਵਿਊ ਆਏ ਨਾ ਕਮੈਂਟ ਆਏ ਤੇ ਮੈਂ ਉਹ ਵੀਡੀਓ ਡਿਲੀਟ ਕਰਤੀ ਤੇ ਉਸੇ ਪੈਸਿਆਂ ਨਾਲ ਹੀ ਮੈਂ Vivo U10 ਨਿਊ ਲਾਂਚ ਹੋਇਆ ਫੋਨ ਲੈ ਕੇ ਆਇਆ ਤੁਹਾਡੇ ਲਈ ਗਿਵੇ। ਤੇ ਕਈ ਸਾਰਿਆਂ ਦੇ ਕਮੈਂਟ ਆਏ ਸੀ ਕਿ ਤੁਸੀਂ ਪੁਰਾਣਾ ਫੋਨ ਦਾ ਗਿਵੇ ਨਾ ਰੱਖੋ, ਨਿਊ ਲਾਂਚ ਹੋਏ ਫੋਨ ਦਾ ਗਿਵੇ ਰੱਖੋ। ਇਸ ਲਈ ਮੈਂ ਨਿਊ ਲਾਂਚ ਹੋਏ ਫੋਨ ਦਾ ਗਿਵੇ ਰੱਖਣ ਜਾ ਰਹਾ U10 ਗਿਵੇ ਦਾ। ਤੁਸੀਂ ਪਾਰਟਿਸਿਪੇਟ ਕਰਨ ਲਈ ਤੁਸੀਂ ਕੀ ਕਰਨਾ, ਇਸ ਵੀਡੀਓ ਨੂੰ ਫੁੱਲ ਦੇਖਿਓ ਤੇ ਅਗਰ ਤੁਹਾਨੂੰ ਫੇਕ ਲੱਗ ਰਹੀ ਹੈ ਵੀਡੀਓ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਕਿ ਮੇਰਾ ਚੈਨਲ ਗਿਵੇ ਦੇ ਰਿਲੇਟਡ ਐਂਡ ਟ੍ਰਿਕ ਦੇ YouTube ਦੇ ਰਿਲੇਟਡ ਅਪਡੇਟ ਦੇ ਰਿਲੇਟਡ ਚੈਨਲ ਆ। ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਕਿ ਮੇਰੀ ਬਹੁਤ ਸਾਰੀ ਗਿਵੇ ਦੇ ਰਿਲੇਟਡ ਪਹਿਲਾਂ ਵੀਡੀਓ ਬਣਾ ਚੁੱਕਿਆ ਹਾਂ। ਪਹਿਲਾਂ ਮੈਂ ਤੁਹਾਨੂੰ Vivo U10 ਦੇ ਬਾਰੇ ਫੀਚਰ ਬਾਰੇ ਦੱਸ ਦੇਣਾ ਹੈ। ਇਹ ਤਿੰਨ ਪ੍ਰਾਈਸ ਵਿੱਚ ਅਵੇਲੇਬਲ ਹੈ। ਜਿਹੜਾ ਪਹਿਲਾ ਹੈ प्राइस वो 8,990 रुपये, जो दूजा है 9,990 रुपये ਵਿੱਚ, ਜਿਹੜਾ ਤੀਜਾ ਪ੍ਰਾਈਸ ਆ ਉਹ ਹੈ 10,990 रुपये ਵਿੱਚ। ਜਿਹੜਾ ਪਹਿਲਾ ਪ੍ਰਾਈਸ ਹੋਗਾ ਉਹ ਤੁਹਾਨੂੰ 3 GB 32 GB ਵਿੱਚ, ਜਿਹੜਾ ਦੂਜਾ ਪ੍ਰਾਈਸ ਹੋਗਾ ਉਹ ਤੁਹਾਨੂੰ 3 GB 64 GB ਵਿੱਚ ਮਿਲੇਗਾ ਰੋਮ। ਐਂਡ ਜਿਹੜਾ ਤੀਜਾ ਪ੍ਰਾਈਸ ਹੋਗਾ 11,000 ਦੇ ਵਿੱਚ ਉਹ ਤੁਹਾਨੂੰ 4 GB 64 GB ਰੈਮ ਵਿੱਚ ਮਿਲੇਗਾ ਤੇ 5000 mAh बैटरी ਇਹਦੇ ਨਾਲ ਤੁਹਾਨੂੰ 3 ट्रिपल कैमरे ਮਿਲਣ ਦੇ ਨਾਲ। ਜੇ ਤੁਸੀਂ ਇਸ ਵੀਡੀਓ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੇ ਹੋ Vivo U10 ਦਾ ਗਿਵਵੇ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੇ ਹੋ ਤਾਂ ਪਹਿਲਾ ਤੁਹਾਡਾ ਕੰਮ ਹੈ ਕਿ ਤੁਸੀਂ ਕਮੈਂਟ ਕਰੋ। ਇਸ ਵੀਡੀਓ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨਾ। ਇਸ ਵੀਡੀਓ ਨੂੰ ਕਰ ਦਿਓ ਲਾਈਕ ਤੇ ਕਰ ਦਿਓ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਮੇਰੇ ਇੰਸਟਾਗ੍ਰਾਮ ਦਾ ਲਿੰਕ ਦਿੱਤਾ ਹੋਇਆ ਡਿਸਕ੍ਰਿਪਸ਼ਨ ਵਿੱਚ ਤੇ ਮੈਨੂੰ ਜਾ ਕੇ ਉੱਥੇ ਫੋਲੋ ਕਰ ਲਓ। ਮੈਂ ਉੱਥੇ ਲਾਈਵ ਆ ਕੇ ਤੇ ਸਟੋਰੀ ਡਾਲਦਾ ਰਹੂੰਗਾ ਕਿ ਰਿਜ਼ਲਟ ਕਦੋਂ ਆਊਗਾ ਇਸ ਗਿਵਵੇ ਦਾ। ਤੇ ਜਾ ਕੇ ਮੈਨੂੰ ਤੁਸੀਂ 3 ਹੀ ਕੰਮ ਕਰਨੇ ਆ, 4 ਬਸ। ਇਸ ਕਮੈਂਟ ਕਰ ਦਿਓ ਇਸ ਵੀਡੀਓ ਦੇ ਵਿੱਚ ਜਾ ਕੇ, मैं कमेंट पिक कर दोबारा ये रिजल्ट करूँगा। तो दूजा काम तुम सबसक्राइब कर लो, बैल आइकन प्रेस कर लो, लाइक कर दो इस वीडियो ਨੂੰ। तो तुम ये वीडियो फेक लग रही है तो तुम पार्टिसिपेट नहीं कर सकते इस वीडियो ਨੂੰ तुम छड़ सकते हो। तो तुहानू पता होगा कि जिन्नी वीडियो गिवे ते रिलेटेड आते हो फेक नहीं है, तो बहुत ही रियल मैं रिजल्ट कढ़दा तुहाडे अगे लाइव वीडियो दे विच। तो इंतजार करो रिजल्ट का, तो पार्टिसिपेट करो इस वीडियो के Vivo U10 का गिवे का रिजल्ट मैं जल्दी लेकर आऊँगा इस वीडियो के नैक्सट वीडियो के।